दोस्तों स्वागत करते हैं। अज दी वीडियो दा टॉपिक है किवें आपां कैनेडा स्टडी वीजे दे चांस इंप्रूव कर सकते हैं, किहड़ियां किहड़ियां मेन गल्लां दा ध्यान रख के जिहड़ा कैनेडा स्टडी वीजा दी एप्लीकेशन नूं होर स्ट्रोंग कर सकते हैं तां जो तुहाडी जिहड़ी रिफ्यूजल है अप्रूवल च बदल जाए। अगर तुहाडी फस्ट एप्लीकेशन है तां तुहाडे जिहड़े रिफ्यूजल दे चांसिस ने ओह घट जाण। सो वीडियो थोड़ी लंबी जाऊगी, इसका करके वीडियो के जिहड़े पार्ट्स के विच इहनूं डिवाइड किया, अलग अलग पार्ट्स के उपर एक एक जिहड़ी वीडियो बनाई जाऊगी। सो फैक्टर जिहड़े मेन उहनूं जानण तों पहलां आपां देखिए आपां नूं जरूरत क्यों पै रही है इस चीज़ की। कैनेडा स्टडी वीजे की गल करिए, एक टैंपरेरी वीजा क्लास है। टैंपरेरी वीजा क्लास के विच हर 2, 4, 5, 6 महीनों बाद कोई ना कोई नवी चेंजस आउंदी रहिंदी है। ये कोई अज की नहीं, जे आप कह दिए भी कोविड तो बाद होया, उस तो पहला भी जेड़ा यही ही जेड़ा सिस्टम है थोड़े थोड़े टाइम बाद अपडेट होता रहता। सब तो पहला 2009 दे विच SPP प्रोग्राम आया सी। SPP प्रोग्राम दे विच की सीगा, एक जेड़ा मड्यूल आ उहदे विचों 5.5 बैंड, एक सेमेस्टर की फीस एंड GIC। उदों GIC इंट्रोड्यूस किया गया सीगा भी एक साल दे रहन दे ते खर्चे बच्चा पहला दे दे। पिछली जी कैटेगरी से वो नालों जी SPP दे विच वीजा चांसिस ज़्यादा चंगे से। फिर 2018 तक SPP चलिया। 8 जून 2018 SDS नवा प्रोग्राम लिया गया जिदे 6 ओवरऑल 6 बैंड किए गए। किसी DLI कॉलेज का ऑफर लैटर किया गया। 1 ईयर फीस, 1 ईयर GIC एंड मैडिकल दियां जिहड़ियां 5 कंडीशन है ये लगाईयां गईयां। हाई कमीशन का कहना सीगा तुसीं ये 5 कंडीशन पूरी करो, असीं तुहाडे वीजा चांसिस का जिहड़ा प्रोसैस है वह फास्ट करांगे एंड जिहड़ा तुहाडा डिसीजन वह पॉजिटिव देवांगे। सो जदों 2018 दे विच प्रोग्राम लिया गया, स्टार्टिंग दे विच प्रोग्राम बहुत वधिया सी, बट ड्यू टू लॉकडाउन, ड्यू टू कोविड 2020 दे विचों जदों हालात इदां दे बने कि जिहड़ा ज़्यादातर जिहड़ा वर्किंग स्टाफ सीगा वीजा ऑफिसर का जां एम्बेसी का वह वर्क फ्रॉम होम चलता सी जां ज़्यादातर लीव ते सन, बट एप्लीकेशनां दा जिहड़ा दौर सी वह रुक नहीं रहा सी। कैनेडा तो बिना आस्ट्रेलिया, UK, US सब जिहड़ियां कंट्रीज ने उन्होंने अपना प्रोसैस बंद कर दिता सी, बट कैनेडा ने जिहड़ा प्रोसैस बंद नहीं किया, रुक रुक के जिहड़ा वह नवी तो नवी अपडेट कुछ ना कुछ जिहड़ी स्टूडेंट लई लैके आउंदे रहे। यही रीजन सी कि सारे का सारा स्टूडेंट जिहड़ा वह कैनेडा वल एकदम जिहड़ा स्टडी वीजा के वल चला गया। जो स्टूडेंट 20-30% पहला होर कंट्रीज विच डिवाइड हुंदे सी वह भी सारे के सारे स्टूडेंट कैनेडा ही उन्होंने कोल लै दे के एक ऑप्शन बची सी। सो एक पासे तो जिहड़ा एप्लीकेशन है उसका डाटा जिहड़ा इनक्रीज होया, दूसरे पासे जिहड़ा वर्किंग स्टाफ सीगा वह कितने ना कितने ज़्यादातर स्टाफ वर्क फ्रॉम होम काम कर रहा सी, कुछ स्टाफ जिहड़ा लीव ते सीगे काम नहीं कर रहा। सो एकदम जिहड़ा एप्लीकेशन का बैकलॉग इकट्ठा हो गया, एक टाइम पर जाके 18 लाख एप्लीकेशन का बैकलॉग होया। सो उही रीजन सी कि कैनेडा स्टडी वीजे का प्रोसैस जिहड़ा एक पोजिशन पर आके डामाडोल हो गया। 2021 एंड या 2022 स्टार्टिंग दे विच जिहड़ा एक प्रोग्राम जिहदा प्रोसैसिंग टाइम 45 दिन का सीगा उहदा प्रोसैसिंग टाइम 4 महीनों का हो गया, तो ज़्यादातर स्टूडेंट नूं रिफ्यूजल आने लगी। बहुत सारे इदा के इंसीडेंट होने लगे जिस तों पता लगता सी भी कि ना कि हाई कमीशन का जिहड़ा काम है वह डामाडोल है, चंगे तरीके नहीं चल रहा। जिवें कि किसी बच्चे की एप्लीकेशन कैंसल हो जानी, किसी बच्चे की जिहड़ी क्लाइंट एप्लीकेशन ID है वह बायोमैट्रिक के उपर हो रहा, जिहड़ा उसका पोर्टल है उसके उपर हो रहा, बहुत सारिया इदा दियां मिसटेक हुई जिस तों यह सिद्ध हुंदा सी कि जिहड़ा काम है वह ज़्यादा चंगे तरीके नाल नहीं चल रहा। सो यही रीजन है कि स्टूडेंट का जिहड़े पिछले समय के जिहड़ा कैनेडा के रिफ्यूजल दौर बहुत वधिया, बहुत सारिया गवर्नमेंट ऑफ इंडिया ने इस चीज़ के उपर एक्शन लिया, नैशनल मीडिया के न्यूज़ भी आई, यह सारे के सारे रीजन सके। सो इदा के हालातों के आप जो ध्यान रखना पेगा कि कि मेन पॉइंट्स आ जिन्हों ध्यान रख के स्टडी वीजा की एप्लीकेशन आप अपरूव करा सकते हैं। बहुत सारिया गल्ला यह जी हों समय से जिहड़ियां चेंज होंदियां रहिंदियां, तां उहदे अकॉर्डिंग अपने आप नूं भी बदलना पैंदा, उहदे अकॉर्डिंग आप नूं एप्लीकेशन देनी पैंदी है। जे नहीं देवांगे तां नैगेटिव डिसीजन जां रिफ्यूजल दा सामना आपां नूं करना पै जांदा। सो यही मेरी हर बार स्टूडेंट नूं भी बेनती ही रहिंदी है भी 6 महीने पहलां की चल रहा सी ओह मैटर नहीं करदा, अज दे टाइम दे विच की चल रहा वह मैटर करदा, ते उहदे अकॉर्डिंग ही आपां नूं जिहड़ी स्टूडेंट वीजा की एप्लीकेशन वह करनी चाहिए। सो 4 मेन पॉइंट जिहड़े हुंदे आ आपां स्टडी वीजा दे विच देखिए ध्यान रखने पैंदे आ। सब तो पहला तां तुहाडी अकैडमिक परफॉर्मेंस 10th ऑनवर्ड की परसेंटेज है ये मैटर करदी है। वीजा ऑफिसर ने वीजा देने वेले ध्यान रखना
ਕਿ ਬੱਚੇ ਦਾ ਜਿਹੜਾ ਐਜੂਕੇਸ਼ਨ ਦਾ ਲੈਵਲ ਆ ਉਹ ਬਹੁਤ ਚੰਗਾ ਹੈ। ਦੂਸਰਾ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਲੈਂਗੁਏਜ ਅਬਿਲਿਟੀ ਹੈ, ਚਾਹੇ ਉਹ ਆਇਲਸ ਕੀਤਾ ਚਾਹੇ ਪੀਟੀ ਕੀਤੀ ਹੈ, ਬੱਚੇ ਦਾ ਲਿਸਨਿੰਗ ਰੀਡਿੰਗ ਰਾਈਟਿੰਗ ਸਪੀਕਿੰਗ ਦਾ ਲੈਵਲ ਚੰਗਾ ਹੈ, ਵੀ ਇੱਕ ਇੰਗਲਿਸ਼ ਸਪੀਕਿੰਗ ਕੰਟਰੀ ਦੇ ਵਿੱਚ ਆ ਕੇ ਉਹ ਲਿਖਣ ਬੋਲਣ ਪੜ੍ਹਨ ਸੁਣਨ ਦੀ ਪ੍ਰੋਬਲਮ ਨਹੀਂ ਆਊਗੀ। ਥਰਡ ਜਿਹੜਾ ਗੈਪ ਹੁੰਦਾ ਕੋਈ ਇੱਦਾਂ ਤਾਂ ਨਹੀਂ ਬੱਚੇ ਦੀ ਸਟੱਡੀ ਜਿਹੜੀ ਖਤਮ ਹੋਈ ਨੂੰ 4 ਸਾਲ ਹੋ ਗਏ, ਉਸ ਤੋਂ ਬਾਅਦ ਸਟੂਡੈਂਟ ਫ੍ਰੀ ਹੈ ਕੋਈ ਕੰਮ ਨਹੀਂ ਕਰ ਰਿਹਾ। ਫੋਰਥ ਜਿਹੜਾ ਰੈਲੇਵੈਂਟ ਫੀਲਡ, ਕਿ ਬੱਚੇ ਦੀ ਜਿਹੜੀ ਸਟੱਡੀ ਆ ਉਹ ਰੈਲੇਵੈਂਟ ਫੀਲਡ ਦੇ ਵਿੱਚ ਹੀ ਜਾ ਰਹੀ ਹੈ। ਸੋ ਇਹ 4 ਪੁਆਇੰਟ ਵੀਜ਼ਾ ਆਫੀਸਰ ਵੀਜ਼ਾ ਦੇਣ ਵੇਲੇ ਧਿਆਨ ਰੱਖਦਾ। ਹੋਰ ਇਸ ਤੋਂ ਇਲਾਵਾ ਜਿਹੜੇ ਪੁਆਇੰਟਸ ਜਿਹੜੇ ਆਪਾਂ ਨੂੰ ਸਟੱਡੀ ਵੀਜ਼ਾ ਦੇ ਵਿੱਚ ਆਪਾਂ ਇੰਪਰੂਵ ਕਰਦੇ, ਵੀਜ਼ਾ ਆਪਣੇ ਚਾਂਸ ਇੰਪਰੂਵ ਕਰਦੇ ਆ, ਉਸ ਦੇ ਵਿੱਚ ਜਿਹੜਾ ਸਟੈਪ ਬਾਏ ਸਟੈਪ ਜਿਹੜਾ ਆਪਾਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਵੇਂ ਮੈਂ ਐਂਡ ਤੇ ਜਿਹੜਾ ਪੁਆਇੰਟ ਦੱਸਿਆ, ਰੈਲੇਵੈਂਸੀ ਬਹੁਤ ਮੈਟਰ ਕਰਦੀ ਹੈ। ਇੱਕ ਰੈਲੇਵੈਂਟ ਫੀਲਡ ਦੇ ਵਿੱਚ ਜਿਹੜਾ ਆਪਾਂ ਪ੍ਰੋਗਰਾਮ ਲੈਣਾ, ਉਹ ਕਿਤੇ ਨਾ ਕਿਤੇ ਆਪਣਾ ਵੀਜ਼ਾ ਚਾਂਸ ਦੇ ਵਿੱਚ ਜਿਹੜਾ ਆਪਣੇ ਚਾਂਸਿਸ ਆਫ ਵੀਜ਼ਾ ਜਿਹੜੇ ਵਧਾਉਂਦਾ। 2 ਸਾਲ ਪਹਿਲਾਂ ਦੀ ਗੱਲ ਕਰੀਏ, ਇਹਦਾ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਸੀ। ਵੀਜ਼ਾ ਆਫੀਸਰ ਨੇ ਕੀ ਦੇਖਣਾ, ਬੱਚੇ ਦਾ DLI ਕਾਲਜ ਆ, 6C ਚਾਇਲਸ ਦੇ ਵਿੱਚੋਂ ਹੈਗਾ, ਸਾਲ ਦੀ ਫੀਸ ਪੇ ਕਰਤੀ, GIC ਪੇ ਕਰਤੀ, ਤਾਂ ਕਿਤੇ ਨਾ ਕਿਤੇ ਉਹਦਾ ਵੀਜ਼ਾ ਮਿਲ ਜਾਂਦਾ ਸੀ। ਉਹਨੂੰ ਕੁਝ ਜ਼ਿਆਦਾ ਡੂੰਘਾਈ ਦੇ ਵਿੱਚ ਜਾਂ ਜ਼ਿਆਦਾ ਰੈਲੇਵੈਂਸੀ ਜਿਹੜੀ ਨਹੀਂ ਦੇਖੀ ਜਾਂਦੀ ਸੀ। ਬਟ ਅੱਜ ਦਾ ਸਮਾਂ, ਹੁਣ ਉਹ ਸਮਾਂ ਨਹੀਂ ਰਹਿ ਗਿਆ। ਹੁਣ ਜਿਹੜਾ ਸਟੂਡੈਂਟ ਦਾ ਜਿਹੜਾ ਸਕਸੈਸ ਰੇਟ ਹੈ ਸਟੱਡੀ ਵੀਜ਼ਾ ਦੀ ਐਪਲੀਕੇਸ਼ਨ ਦਾ, ਉਹ ਜਿਸ ਦਿਨ ਬੱਚਾ ਆਪਣਾ ਆਫਰ ਅਪਲਾਈ ਕਰ ਰਿਹਾ ਉਸੇ ਦਿਨ ਤੋਂ ਹੀ ਪਤਾ ਲੱਗ ਜੂ। ਮਤਲਬ ਜਿਸ ਫੀਲਡ ਦੇ ਵਿੱਚ ਤੁਸੀਂ ਆਪਣਾ ਆਫਰ ਅਪਲਾਈ ਕਰ ਰਹੇ ਹੋ ਕਿ ਤੁਹਾਡਾ ਵੀਜ਼ਾ ਆਏਗਾ ਜਾਂ ਨਹੀਂ ਆਏਗਾ, ਉਹ ਜਿਸ ਦਿਨ ਤੁਸੀਂ ਆਫਰ ਅਪਲਾਈ ਕਰ ਰਹੇ ਹੋ ਜ਼ਿਆਦਾਤਰ ਕੇਸ ਤੁਹਾਡਾ ਉਸੇ ਦਿਨ ਹੀ ਕਲੀਅਰ ਹੋ ਜੂ। ਸੋ ਰੈਲੇਵੈਂਸੀ ਕਿਵੇਂ, ਹੁਣ ਆਪਾਂ ਸਭ ਤੋਂ ਵੱਡਾ ਆਪਾਂ ਕਹਿ ਦਿੱਤਾ ਵੀ ਰੈਲੇਵੈਂਟ ਜਿਹੜਾ ਇੱਕ ਰੈਲੇਵੈਂਟ ਫੀਲਡ ਦੇ ਵਿੱਚ ਆਪਾਂ ਨੂੰ ਅਪਲਾਈ ਕਰਨਾ ਚਾਹੀਦਾ। ਹੁਣ ਰੈਲੇਵੈਂਸੀ ਆਪਾਂ ਡਿਸਾਈਡ ਕਿਵੇਂ ਕਰੀਏ? ਰੈਲੇਵੈਂਸੀ ਦਾ ਮਤਲਬ ਜਿਹੜਾ ਹੁੰਦਾ, ਕੋਈ ਇੱਦਾਂ ਨਹੀਂ ਹੈਗਾ ਵੀ ਜੇ ਕਿਸੇ ਬੱਚੇ ਨੇ ਨੋਨ ਮੈਡੀਕਲ ਕੀਤਾ ਉਹ ਕੰਪਿਊਟਰ ਦੇ ਪ੍ਰੋਗਰਾਮ ਚਲਾ ਗਿਆ, ਕਿਸੇ ਨੇ ਕਮਰਸ ਕੀਤੀ ਉਹ ਬਿਜ਼ਨਸ ਦੇ ਪ੍ਰੋਗਰਾਮ ਚਲਾ ਗਿਆ, ਕਿਸੇ ਨੇ ਇੱਕ ਕਹਿ ਦਈਏ ਮੈਡੀਕਲ ਕੀਤੀ ਹੈ, ਅਰਲੀ ਚਾਈਲਡ ਐਜੂਕੇਸ਼ਨ ਦੇ ਵਿੱਚ ਚਲਾ ਗਿਆ, ਆਰਟਸ ਕੀਤੀ ਹੈ, ਹੋਸਪਿਟੈਲਿਟੀ ਵਿੱਚ ਚਲਾ ਗਿਆ, ਇਹ ਰੈਲੇਵੈਂਸੀ ਨਹੀਂ ਹੈਗੀ। ਰੈਲੇਵੈਂਸੀ ਦਾ ਮਤਲਬ ਤੁਸੀਂ ਜੋ ਸਟੱਡੀ ਕੀਤੀ ਹੈ, ਜਿਸ ਸਬਜੈਕਟ ਦੇ ਵਿੱਚੋਂ ਤੁਹਾਡੀ ਅਕੈਡਮਿਕ ਪਰਫੋਰਮੈਂਸ ਚੰਗੀ ਹੈ, ਤੁਹਾਡਾ ਜਿਸ ਸਬਜੈਕਟ ਦੇ ਵਿੱਚ ਜ਼ਿਆਦਾ ਗ੍ਰਿਪ ਹੈ, ਉਸ ਸਬਜੈਕਟ ਦੇ ਰਿਲੇਟਡ ਤੁਸੀਂ ਕੋਰਸ ਲੈਣਾ। ਹੁਣ ਨੋਨ ਮੈਡੀਕਲ ਵਾਲੇ ਬੱਚੇ ਕੋਲ ਫਿਜਿਕਸ, ਕੈਮਿਸਟਰੀ, ਮੈਥ ਐਂਡ ਇੰਗਲਿਸ਼ ਹੁੰਦੀ ਹੈ। ਹੁਣ ਬੱਚੇ ਦਾ ਮੈਥ ਦੇ ਵਿੱਚੋਂ 45 ਸਕੋਰ ਹੈ, ਬੱਚਾ ਅੱਗੇ ਕੰਪਿਊਟਰ ਪ੍ਰੋਗਰਾਮ ਲੈ ਲਏ ਜੋ ਕਿ ਨੋਨ ਮੈਡੀਕਲ ਦੇ ਰੈਲੇਵੈਂਟ ਹੈ। ਹੁਣ ਵੀਜ਼ਾ ਆਫੀਸਰ ਨੇ ਕੀ ਦੇਖਣਾ, ਕੰਪਿਊਟਰ ਪ੍ਰੋਗਰਾਮਿੰਗ ਦੇ ਲਈ ਜਿਹੜਾ ਰਿਕੁਆਇਰਡ ਸਬਜੈਕਟ ਉਹ ਮੈਥ ਹੈ, ਮੈਥ ਦਾ ਬੱਚੇ ਦਾ ਸਕੋਰ 45 ਆ, ਕਿਤਨਾ ਕਿਤੇ ਬੱਚਾ ਆਲਰੇਡੀ ਮੈਥ 'ਚੋਂ ਵੀਕ ਹੈ, ਕੰਪਿਊਟਰ ਪ੍ਰੋਗਰਾਮਿੰਗ ਕੈਨੇਡਾ ਦੇ ਵਿੱਚ ਜਾ ਕੇ ਨਹੀਂ ਕਰ ਸਕਦਾ, ਦੈਨ ਵੀਜ਼ਾ ਰਿਫਿਊਜ਼ ਆ। ਆਪਾਂ ਕੀ ਕਹਿੰਦੇ ਹਾਂ, ਨੋਨ ਮੈਡੀਕਲ ਸੀਗਾ ਜੀ, ਕੰਪਿਊਟਰ ਪ੍ਰੋਗਰਾਮਿੰਗ ਲੈਤਾ, ਹੋਰ ਇਦੂ ਵੱਧ ਰੈਲੇਵੈਂਟ ਆਪਾਂ ਕੀ ਲੈ ਲਈਏ? ਨਹੀਂ, ਰੈਲੇਵੈਂਟੀ ਜਿਹੜੀ ਨੋਨ ਮੈਡੀਕਲ ਹੈ, ਕੋਈ ਮੈਡੀਕਲ ਆ, ਕੋਈ ਆਰਟਸ ਆ, ਕੋਈ ਕਮਰਸ ਆ, ਇਹ ਇੰਡੀਆ ਦੀਆਂ ਫੀਲਡਸ ਨੇ। ਕੈਨੇਡਾ ਦੇ ਵਿੱਚ ਕਦੇ ਵੀ ਕੋਈ ਰਿਫਿਊਜ਼ਲ ਲੈਟਰ ਦੇ ਉੱਪਰ ਇਹ ਲਿਖਿਆ ਨਹੀਂ ਆਊਗਾ ਕਿ ਇਹ ਬੱਚੇ ਨੇ ਨੋਨ ਮੈਡੀਕਲ ਕੀਤਾ ਸੀ, ਇਹਨੇ ਜੀ ਮੈਥ ਲੈ ਲਿਆ। ਨਹੀਂ, ਉਹਨੇ ਦੇਖਣਾ ਬੱਚੇ ਨੇ ਕੰਪਿਊਟਰ ਪ੍ਰੋਗਰਾਮਿੰਗ ਕੀਤੀ ਹੈ ਜਾਂ ਕੰਪਿਊਟਰ ਪ੍ਰੋਗਰਾਮਿੰਗ ਜਿਹੜਾ ਇੰਟੈਂਡੈਂਟ ਉਹਦਾ ਕੋਰਸ ਹੈ ਉਸਦੇ ਰੈਲੇਵੈਂਟ ਉਹਨੇ ਪ੍ਰੀਵੀਅਸ ਮੈਥ ਚਾਹੀਦਾ ਸੀ, ਮੈਥ ਦਾ ਸਕੋਰ ਬੱਚੇ ਦਾ ਵੀਕ ਹੈ, ਤਾਂ ਮੈਂ ਇਹ ਕੇਸ ਰਿਫਿਊਜ਼ ਕਰ ਰਿਹਾ। ਸੋ ਜਿਸ ਸਬਜੈਕਟ ਦੇ ਵਿੱਚੋਂ ਤੁਹਾਡਾ ਸਕੋਰ ਚੰਗਾ, ਜਿਸ ਸਬਜੈਕਟ ਦੀ ਤੁਹਾਡੀ ਪਰਸੈਂਟੇਜ ਚੰਗੀ ਹੈ, ਉਸ ਸਬਜੈਕਟ ਦੇ ਰੈਲੇਵੈਂਟ ਹੀ ਪ੍ਰੋਗਰਾਮ ਲਓ। ਨੋਨ ਮੈਡੀਕਲ ਕੀਤਾ, ਫਿਜਿਕਸ, ਕੈਮਿਸਟਰੀ, ਮੈਥ, ਇੰਗਲਿਸ਼, ਜੋ ਸਬਜੈਕਟ ਦੇ ਵਿੱਚੋਂ ਚੰਗਾ ਸਕੋਰ ਆ, ਕੈਮਿਸਟਰੀ ਦਾ ਚੰਗਾ ਸਕੋਰ ਆ, ਕੋਈ ਕੈਮੀਕਲ ਦਾ ਰਿਲੇਟਡ ਕੋਰਸ ਲਓ, ਫਿਜਿਕਸ ਦਾ ਚੰਗਾ ਸਕੋਰ ਆ, ਕੋਈ ਫੋਟੋਨਿਕ ਦੇ, ਕੋਈ ਇਲੈਕਟ੍ਰੋਨਿਕਸ ਦਾ ਕੋਰਸ ਲਓ, ਇੰਗਲਿਸ਼ ਦਾ ਚੰਗਾ ਸਕੋਰ ਆ, ਕੋਈ ਲਾਅ ਦੇ, ਕੋਈ ਹੋਸਪਿਟੈਲਿਟੀ ਦੇ ਕੋਰਸ ਲਓ, ਮੈਥ ਦਾ ਚੰਗਾ ਸਕੋਰ ਆ, ਇੰਜੀਨੀਅਰਿੰਗ ਦਾ ਕੋਈ ਵੀ ਡਿਪਲੋਮਾ ਲੈ ਸਕਦੇ ਹੋ। ਸੇਮ ਗੱਲ ਕਰੀਏ ਕਮਰਸ ਵਾਲੇ ਬੱਚਿਆਂ ਦੀ, ਹੁਣ ਅਗਰ ਤੁਸੀਂ ਕਮਰਸ ਕੀਤੀ ਹੈ, ਬਿਜ਼ਨਸ ਦੇ ਵਿੱਚੋਂ 40 ਹੈ, ਤਾਂ ਜ਼ਰੂਰੀ ਨਹੀਂ ਆਫਟਰ ਕਮਰਸ ਤੁਸੀਂ ਬਿਜ਼ਨਸ ਹੀ ਲਓਗੇ, ਤੁਹਾਡਾ ਅਕਾਊਂਟੈਂਸੀ ਦਾ ਸਕੋਰ ਚੰਗਾ ਤਾਂ ਤੁਸੀਂ ਅਕਾਊਂਟੈਂਸੀ ਦੇ ਵਿੱਚ ਵੀ ਜਾ ਸਕਦੇ ਹੋ। ਜਿਸ ਸਬਜੈਕਟ ਦਾ ਸਕੋਰ ਚੰਗਾ ਉਸ ਸਬਜੈਕਟ ਦੇ ਰੈਲੇਵੈਂਟ ਲਓ, ਜ਼ਰੂਰੀ ਨਹੀਂ ਕਮਰਸ ਕੀਤੀ ਹੈ ਤਾਂ ਬਿਜ਼ਨਸ 'ਚ ਹੀ ਜਾਣਾ ਹੈ। ਕਮਰਸ ਕੀਤੀ ਹੈ ਤੁਸੀਂ ਬਿਜ਼ਨਸ ਦੀਆਂ ਨਿਜੀਆਂ ਫੀਲਡਸ ਨੇ, ਮਾਰਕੀਟਿੰਗ 'ਚ ਜਾ ਸਕਦੇ ਹੋ, ਮੈਨੇਜਮੈਂਟ ਦੇ ਵਿੱਚ ਜਾ ਸਕਦੇ ਹੋ, ਬਿਜ਼ਨਸ ਫਾਈਨਾਂਸ ਦੇ ਵਿੱਚ ਜਾ ਸਕਦੇ ਹੋ, ਈਵਨ ਤੁਸੀਂ ਅਕਾਊਂਟੈਂਸੀ, ਅਕਾਊਂਟਸ ਮੈਨੇਜਮੈਂਟ ਦੇ ਵਿੱਚ ਜਾ ਸਕਦੇ ਹੋ, ਫਾਈਨੈਂਸ਼ੀਅਲ ਅਕਾਊਂਟਿੰਗ ਦੇ ਵਿੱਚ ਜਾ ਸਕਦੇ ਹੋ। ਫਿਰ ਵੀ ਜੇ ਬਿਜ਼ਨਸ ਐਂਡ ਅਕਾਊਂਟਸ ਦੋਵਾਂ ਦੇ ਵਿੱਚੋਂ ਸਕੋਰ ਘੱਟ ਹੈ ਤਾਂ ਕਮਰਸ ਵਾਲਾ ਬੱਚਾ ਵੀ ਹੋਸਪਿਟੈਲਿਟੀ ਮੈਨੇਜਮੈਂਟ ਦੇ ਵਿੱਚ ਜਾ ਸਕਦਾ, ਹੋਸਪਿਟੈਲਿਟੀ ਵੀ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਫੀਲਡ ਹੈ, ਇੰਗਲਿਸ਼ ਦਾ ਸਕੋਰ ਚੰਗਾ, ਹੋਸਪਿਟੈਲਿਟੀ ਲੈ ਸਕਦੇ ਹੋ। ਸੋ ਇਹ ਚੀਜ਼ਾਂ ਇੱਕ ਬੈਰੀਅਰ ਨੂੰ ਜਿਹੜੇ ਤੋੜਨਾ ਪੈਂਦਾ, ਇੱਕ ਬੈਰੀਅਰ ਜਿਹੜੇ ਬਣੇ ਹੋਏ ਨੇ, ਬੈਰੀਅਰ ਇਹੀ ਬਣੇ ਆ ਵੀ ਕਮਰਸ ਵਾਲੇ ਬੱਚੇ ਆਹ, ਨੋਨ ਮੈਡੀਕਲ ਵਾਲੇ ਆਹ, ਮੈਡੀਕਲ ਵਾਲੇ। ਸੋ ਉਹ ਬੈਰੀਅਰਸ ਨੂੰ ਤੋੜਨਾ ਪੈਣਾ, ਉਹ ਬੈਰੀਅਰਸ ਨੂੰ ਅਗਰ ਤੁਸੀਂ ਤੋੜੋਗੇ ਫਿਰ ਹੀ ਤੁਸੀਂ ਆਪਣੇ ਚਾਂਸਿਸ ਆਫ ਵੀਜ਼ਾ ਜਿਹੜੇ ਇੰਪਰੂਵ ਕਰੋਗੇ। ਮੈਂ ਹਮੇਸ਼ਾ ਕਹਿਣਾ ਜੋ ਪਹਿਲਾਂ ਚੱਲਿਆ ਆਉਂਦਾ ਸੀ, ਜ਼ਰੂਰੀ ਨਹੀਂ ਵੀ ਹੁਣ ਵੀ ਉਵੇਂ ਡਿਸੀਜ਼ਨ ਆਉਣ, ਸਮੇਂ ਸਮੇਂ 'ਤੇ ਨਵੇਂ ਰੂਲ ਰੈਗੂਲੇਸ਼ਨ ਚੇਂਜ ਹੁੰਦੇ ਆ, ਐਪਲੀਕੇਸ਼ਨ ਚੈੱਕ ਕਰਨ ਦਾ ਵੇ ਚੇਂਜ ਹੁੰਦਾ, ਨਵੀਆਂ ਤਰੀਕੇ ਦੇ ਐਪਲੀਕੇਸ਼ਨਾਂ ਨੂੰ ਜਿਹੜੇ ਡਿਸੀਜ਼ਨ ਦਿੱਤੇ ਜਾਂਦੇ।
ਸੋ ਇਹ ਬਹੁਤ ਮੈਟਰ ਕਰਦਾ। ਸੇਮ ਅਗਰ ਆਪਾਂ ਮੈਡੀਕਲ ਕੀਤੀ ਆ ਤਾਂ ਜਿਸ ਸਬਜੈਕਟ ਦੀ ਚੰਗੀ ਪਰਸੈਂਟੇਜ ਆ ਉਸ ਸਬਜੈਕਟ ਦੇ ਰੈਲੇਵੈਂਟ ਆਪਣਾ ਕੋਰਸ ਲਓ। ਸੇਮ ਇਹ ਚੀਜ਼ ਐਪਲੀਕੇਬਲ ਆਉਂਦੀ ਹੈ ਆਪਣੇ ਆਫਟਰ ਬੈਚਲਰ ਜਿਹੜੇ ਬੱਚੇ ਜਾ ਰਹੇ, ਆਫਟਰ ਜਿਹੜੇ ਮਾਸਟਰ ਜਿਹੜੇ ਬੱਚੇ ਜਾ ਰਹੇ ਆ, ਹੁਣ ਆਫਟਰ ਟਵੈਲਥ ਜਾ ਰਹੇ ਹੋ ਤਾਂ ਧਿਆਨ ਰੱਖਿਓ ਡਿਪਲੋਮਾ ਪ੍ਰੋਗਰਾਮ ਜਾਂ ਐਡਵਾਂਸ ਡਿਪਲੋਮਾ 'ਚ ਜਾਓ। ਡਿਪਲੋਮਾ ਪ੍ਰੋਗਰਾਮ 2 ਈਅਰ ਹੁੰਦਾ, ਐਡਵਾਂਸ ਡਿਪਲੋਮਾ 3 ਈਅਰ ਹੁੰਦਾ। ਐਡਵਾਂਸ ਡਿਪਲੋਮੇ ਦੇ ਵਿੱਚ ਜ਼ਿਆਦਾਤਰ ਕੋਅਪ ਹੁੰਦੀ ਹੈ, ਜੇ ਤੁਹਾਡਾ ਮਨ ਹੈ ਵੀ ਆਫਟਰ ਟਵੈਲਥ ਅਸੀਂ ਆਪਣੀ ਫੀਲਡ ਦੇ ਵਿੱਚ ਹੀ ਜੋਬ ਕਰਨੀ ਹੈ ਤਾਂ ਐਡਵਾਂਸ ਡਿਪਲੋਮਾ ਵੀ ਲੈ ਸਕਦੇ ਹੋ। ਇੱਕ ਟ੍ਰੇਨਿੰਗ ਹੁੰਦੀ ਹੈ, ਕੋਅਪ ਹੁੰਦੀ ਹੈ, ਜਿਹਦੇ ਵਿੱਚ ਬੱਚੇ ਨੂੰ ਅੱਗੇ ਫਿਊਚਰ ਬਣਾਉਣ 'ਚ ਫਾਇਦਾ ਹੋਊ। ਬਟ ਜੇ ਹੈ ਬੱਚੇ ਦਾ ਵੀ 2 ਸਾਲ ਦੀ ਹੀ ਸਟੱਡੀ ਕਰਨੀ ਹੈ ਤਾਂ ਤੁਸੀਂ ਜਿਹੜਾ ਡਿਪਲੋਮਾ ਪ੍ਰੋਗਰਾਮ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਬੈਚਲਰ ਕੀਤੀ ਹੈ, ਮਾਸਟਰ ਕੀਤੀ ਹੈ, ਧਿਆਨ ਰੱਖੋ ਪੋਸਟ ਗ੍ਰੈਜੂਏਟ ਜਾਂ ਗ੍ਰੈਜੂਏਟ ਸਰਟੀਫਿਕੇਟ ਕੋਰਸ ਵਿੱਚ ਹੀ ਜਾਈਏ। ਸੇਮ ਉਹੀ ਮੈਟਰ ਕਰਦਾ ਜੇ ਤੁਹਾਡੀ ਗ੍ਰੈਜੂਏਸ਼ਨ ਜਿਸ ਫੀਲਡ ਦੇ ਵਿੱਚ ਕੀਤੀ ਹੈ ਉਸਦੇ ਰੈਲੇਵੈਂਟ ਕੋਰਸ ਲਓ, ਜਿਸ ਸਬਜੈਕਟ ਦੇ ਵਿੱਚੋਂ ਤੁਹਾਡੀ ਗ੍ਰਿਪ ਚੰਗੀ ਹੈ ਉਸ ਦੇ ਰਿਲੇਟਡ ਜਿਹੜਾ ਕੋਰਸ ਲਓ। ਹੁਣ ਜ਼ਿਆਦਾਤਰ ਬੱਚੇ ਜਿਹੜੇ ਆਉਂਦੇ ਆ ਜਿਨ੍ਹਾਂ ਦਾ ਕੋਈ 2 ਸਾਲ ਜਾਂ 3 ਸਾਲ ਦਾ ਵਰਕ ਐਕਸਪੀਰੀਅੰਸ ਹੁੰਦਾ, ਸਟੱਡੀ ਕੀਤੇ ਨੂੰ ਟਾਈਮ ਹੋ ਗਿਆ ਉਹਨਾਂ ਦਾ, ਉਸ ਤੋਂ ਬਾਅਦ ਜੋਬ ਕਰਨ ਤੋਂ ਬਾਅਦ ਬੱਚਾ ਕੈਨੇਡਾ ਸਟੱਡੀ ਵੀਜ਼ਾ 'ਤੇ ਜਾਣਾ ਚਾਹੁੰਦਾ, ਉਹਨਾਂ ਦੇ ਲਈ ਜਿਹੜਾ ਤੁਹਾਡਾ ਕੋਰਸ ਜਿਹੜਾ ਇੰਟੈਂਡੈਂਟ ਕੋਰਸ ਤੁਸੀਂ ਲੈਣਾ ਉਹ ਤੁਹਾਡੀ ਪ੍ਰੀਵੀਅਸ ਜੋਬ ਦੇ ਰੈਲੇਵੈਂਟ ਹੋਵੇ। ਅਤੇ ਜਿਹੜੀ ਤੁਹਾਡਾ ਇੱਕ ਧਿਆਨ ਰੱਖੋ ਕੋਰਸ ਕੰਪਲੀਟ ਕਰਨ ਤੋਂ ਬਾਅਦ ਜਿਹੜੇ ਕਰੀਅਰ ਆਊਟਕਮ ਹੈ ਵੀ ਤੁਹਾਡੀ ਜਿਹੜੀ ਜੋਬ ਹੈ ਉਸਦੀ ਸੇਮ ਡੈਜੀਗਨੇਸ਼ਨ ਦੀ ਜੋਬ ਤੁਹਾਨੂੰ ਨਾ ਮਿਲਦੀ ਹੋਵੇ ਆਫਟਰ ਸਟੱਡੀ। ਟਰਾਈ ਕਰੋ ਵੀ ਜਿਹੜੇ ਤੁਹਾਡੇ ਜਿਸ ਲੈਵਲ 'ਤੇ ਤੁਸੀਂ ਜੋਬ ਕਰ ਰਹੇ ਹੋ ਉੱਦਾਂ ਦਾ ਕੋਰਸ ਲਓ ਵੀ ਉਹ ਕੋਰਸ ਕੰਪਲੀਟ ਕਰਨ ਤੋਂ ਬਾਅਦ ਤੁਹਾਨੂੰ ਤੁਹਾਡੀ ਜੋਬ ਦੇ ਵਿੱਚ ਐਟਲੀਸਟ ਪ੍ਰਮੋਸ਼ਨ ਮਿਲੇ। ਸੋ ਕਿਤੇ ਨਾ ਕਿਤੇ ਤੁਹਾਡਾ ਪ੍ਰੀਵੀਅਸ ਕੋਰਸ ਜਿਹੜਾ ਤੁਹਾਡੀ ਜੋਬ ਦੇ ਰੈਲੇਵੈਂਟ ਹੋਣਾ ਚਾਹੀਦਾ। ਰੈਲੇਵੈਂਸੀ ਜਿਹੜਾ ਬਹੁਤ ਮੈਟਰ ਕਰਦੀ ਹੈ ਸਟੱਡੀ ਵੀਜ਼ਾ ਦੀ ਐਪਲੀਕੇਸ਼ਨ ਦੇ ਵਿੱਚ।